ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪੁਸ਼ਪਿੰਦਰ ਕੌਰ ਹੈ ਅਤੇ ਅੱਜ ਅਸੀਂ PSL ਰੀਡਰ 3 ਦੇ ਵਿੱਚ ਪਾਠ ਨੰਬਰ 16 ਕਰਾਂਗੇ। ਸੋ ਤੁਸੀਂ ਜਾ ਕੇ ਆਪਣੀ ਕਿਤਾਬ ਲੈ ਆਓ, ਵੀਡੀਓ ਪਾਜ਼ ਕਰਕੇ ਨਾਲ ਇੱਕ ਪੈਨਸਿਲ ਲੈ ਕੇ ਆਉਣੀ ਹੈ। ਸੋ ਅਸੀਂ ਪਾਠ 16 ਕਰਾਂਗੇ, ਠੀਕ ਹੈ। ਸੋ ਇਸ ਪਾਠ ਦੇ ਵਿੱਚ ਤੁਸੀਂ ਅੱਜ ਪੰਜਾਬੀ ਕਲਚਰ ਸਿੱਖੋਗੇ। ਤੁਹਾਨੂੰ ਸ਼ਾਇਦ ਇਸ ਬਾਰੇ ਨਹੀਂ ਪਤਾ ਹੋਏਗਾ, ਬਟ ਯੂਰ ਗ੍ਰੈਂਡ ਪੇਰੈਂਟਸ ਨੋ ਇਟ। ਵੈਨ ਆਈ ਵਾਜ਼ ਅ ਲਿਟਲ ਗਰਲ ਆਈ ਹੈਵ ਲਿਵਡ ਇਟ। ਸੋ ਇਟ ਇਟਸ ਵੈਰੀ ਹਾਟ ਐਂਡ ਵੈਰੀ ਕੋਲਡ ਇਨ ਪੰਜਾਬ ਐਂਡ ਦੇਰ ਇਜ਼ ਨੋ ਇਲੈਕਟ੍ਰੀਸਿਟੀ। ਸੋ ਵੈਨ ਵੀ ਵਰ ਯੰਗਰ ਵੀ ਡਿਡਨਟ ਹੈਵ ਐਨੀ ਹੀਟਿੰਗ ਇਨ ਦਾ ਹਾਊਸ, ਵੀ ਡਿਡਨਟ ਹੈਵ ਐਨੀ ਏਅਰ ਕੰਡੀਸ਼ਨਿੰਗ, ਨੋ ਫੈਨ, ਨੋ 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 ਲਾਈਟਸ ਈਵਨ, ਰਾਈਟ। So in winter it's so cold and you freeze, and in summer it's so hot, it's very uncomfortable. And there also are mosquitoes, they bite you. We also have different kinds of beds there. You have to make a bed every single day, and we used to sleep in the yard or we used to sleep on the roof top. And one thing my parents used to tell, because there was no breeze blowing and so hot, my parents would say, if you say the names of the places with pur, pur gino, te vi pur gino ge, te hawa chalegi, then there'll be breeze and you'll be able to sleep better. And you know, believe it or not, we used to count pur, and before we even counted 20 pur, we would fall asleep because it was so pleasant. So this is just a little... not a story but a little essay on Punjabi culture. But before we read this, it's called Manje Bistre. Manje means cots and bistre means beds. So whatever bedspreads we have, the bed sheet, the little mattress and pillow and the sheet to cover yourself, that's called bistra, right? So these are some of the words that are a little bit hard. Probably I'll tell you what they mean before we read the story. Okay? So here we go. Bijli is electricity. Garmiya means summers. Sardi is winter or cold. Air condition. Hundi means happened. Rajai is a comforter. Gadela is like a mattress, but it's homemade mattress. Chadar is a bed sheet. Manjiyan are cots. Bistre are like bedspread and pillow and all that stuff. Vede is backyard. Bilkul means absolutely. Pur is a name. It's a suffix that we add to some places. Aunda means came. Vichande means spread. Ladai means fight. Sachmuch means really. And okha means, you know, okha, right? Hard. Shara means cities. And vichan means to spread. Okay, so let's say these words one more time. Say after me. Bijli, garmiya, sardi, air condition, hundi, rajai, gadela, chadar, manjiyan, bisre, vede, bilkul, pur, aanda, bichhaunde, ladai, sachmuch, aukha, shehra, te vichhan. So these words are in this word search. So later on, when I finish my lesson and you'll have time with yourself, you will find these words in the word search. And then you can take a picture and send it to your teacher. So this is a little short kind of essay story. Jad asi chote si, ta pind vich bijli nahi si. So first listen to me, then we will read together. Jad asi chote si, ta pind vich bijli nahi si. Is karke bahut mushkil aundi. ਗਰਮੀਆਂ ਦੇ ਮੌਸਮ ਵਿੱਚ ਪੱਖੇ ਜਾਂ ਏਅਰ ਕੰਡੀਸ਼ਨ ਨਹੀਂ ਸਨ ਅਤੇ ਸਰਦੀਆਂ ਵਿੱਚ ਨਹਾਉਣ ਲਈ ਗਰਮ ਪਾਣੀ ਜਾਂ ਘਰ ਵਿੱਚ ਹੀਟਰ ਵੀ ਨਹੀਂ ਸਨ। ਸਰਦੀਆਂ ਦੇ ਬਿਸਤਰੇ ਵੱਖਰੇ ਹੁੰਦੇ ਅਤੇ ਗਰਮੀਆਂ ਦੇ ਵੱਖਰੇ। ਸਰਦੀਆਂ ਵਿੱਚ ਮੰਜੇ 'ਤੇ ਵਿਛਾਉਣ ਲਈ ਗਦੇਲਾ ਹੁੰਦਾ, ਗਦੇਲਾ ਮੈਟਰਸ ਵਰਗਾ ਹੁੰਦਾ। ਉੱਤੇ ਲੈਣ ਲਈ ਰਜਾਈ ਹੁੰਦੀ, ਰਜਾਈ ਕੰਫਰਟਰ ਵਰਗੀ ਹੁੰਦੀ। ਸ਼ਾਮ ਹੁੰਦੇ ਹੀ ਅਸੀਂ ਰਜਾਈ ਵਿੱਚ ਵੜ ਜਾਂਦੇ, ਹੱਥਾਂ ਨੂੰ ਕੱਛਾਂ ਵਿੱਚ ਪਾ ਕੇ ਗਰਮ ਕਰਦੇ ਤੇ ਸੌਂ ਜਾਂਦੇ। ਸੋ ਇਟ ਜਸਟ ਸੇਸ ਦੈਟ ਦ ਬੈਡਸ ਵਰ ਡਿਫਰੈਂਟ ਲਾਈਕ ਆਈ ਟੋਲਡ ਯੂ ਅਰਲੀਅਰ, ਰਾਈਟ। ਐਂਡ ਦ ਵੇ ਟੂ ਕੀਪ ਵਾਰਮ ਵਾਸ ਪੁੱਟ ਯੂਰ ਹੈਂਡਸ ਇਨ ਯੂਰ ਆਰਮ ਪਿਟਸ, ਦੈਟਸ ਹਾਊ ਯੂ ਵਾਰਮਡ ਯੂਰ ਫਰੀਜ਼ਿੰਗ ਹੈਂਡਸ। ਪਰ ਗਰਮੀਆਂ ਵਿੱਚ ਬਹੁਤ ਮੁਸ਼ਕਲ ਹੁੰਦੀ,
ਗਰਮੀਆਂ ਵਿੱਚ ਅਸੀਂ ਮੰਜੀ ਉੱਤੇ ਦਰੀ ਅਤੇ ਚਾਦਰ ਵਿਛਾਉਂਦੇ। ਉੱਤੇ ਲੈਣ ਲਈ ਵੀ ਇੱਕ ਚਾਦਰ ਹੁੰਦੀ, ਪਰ ਗਰਮੀ ਬਹੁਤ ਹੁੰਦੀ। ਉੱਥੇ ਘਰ ਇੱਟਾਂ ਦੇ ਬਣੇ ਹੁੰਦੇ ਅਤੇ ਗਰਮੀ ਵਿੱਚ ਬਹੁਤ ਗਰਮ ਹੋ ਜਾਂਦੇ। ਘਰ ਵਿੱਚ ਵੜਨਾ ਵੀ ਔਖਾ ਹੁੰਦਾ। ਅਸੀਂ ਮੰਜੀਆਂ ਬਿਸਤਰੇ ਘਰ ਦੇ ਬਾਹਰ ਵਿਹੜੇ ਵਿੱਚ ਜਾਂ ਛੱਤ ਦੇ ਉੱਤੇ ਹੀ ਵਿਛਾਉਂਦੇ। ਹਵਾ ਬਿਲਕੁਲ ਨਾ ਚੱਲਦੀ। ਸਾਡੇ ਬੀਜੀ ਪਾਪਾ ਜੀ ਕਹਿੰਦੇ ਕਿ ਜੇ 20 ਪੁਰ ਗਿਣੋਗੇ ਤਾਂ ਹਵਾ ਚੱਲ ਪਏਗੀ। ਪੁਰ ਗਿਣਨ ਦਾ ਮਤਲਬ ਹੈ ਉਹਨਾਂ ਸ਼ਹਿਰਾਂ ਦੇ ਨਾਂ ਲੈਣੇ ਜਿਨ੍ਹਾਂ ਦੇ ਪਿੱਛੇ ਪੁਰ ਆਉਂਦਾ ਹੋਵੇ, ਜਿਵੇਂ ਅਨੰਦਪੁਰ, ਕੀਰਤਪੁਰ, ਕਰਤਾਰਪੁਰ। ਪੁਰ ਗਿਣਦੇ ਗਿਣਦੇ ਸੱਚਮੁੱਚ ਹੀ ਹਵਾ ਚੱਲ ਪੈਂਦੀ ਅਤੇ ਅਸੀਂ 20 ਪੁਰ ਗਿਣਨ ਤੋਂ ਪਹਿਲਾਂ ਹੀ ਸੌਂ ਜਾਂਦੇ। ਰਾਤ ਨੂੰ ਜਦ ਮੱਛਰ ਕੰਨ ਵਿੱਚ ਆ ਕੇ ਭੀਂ ਭੀਂ ਕਰਦੇ ਅਤੇ ਚੱਕ ਵੱਢਦੇ ਤੇ ਸਾਡਾ ਖੂਨ ਪੀ ਜਾਂਦੇ ਤਾਂ ਜਾਗ ਖੁੱਲ ਜਾਂਦੀ। ਬਸ ਮੱਛਰਾਂ ਨਾਲ ਲੜਾਈ ਕਰਦੇ ਹੀ ਰਾਤ ਲੰਘ ਜਾਂਦੀ। ਸੋ ਦੇਰ ਆਰ 250 ਵਰਡਸ ਇਨ ਦਿਸ ਐਸੇ, ਨਾਟ ਟੂ ਮੈਨੀ, ਰਾਈਟ? So if you're in third level, you're supposed to read 30 words per minute. So this should take us 8 words to read, okay? ਹੁਣ ਤੁਸੀਂ ਮੇਰੇ ਨਾਲ ਪੜ੍ਹੋ, ਠੀਕ ਹੈ? ਮੇਰੇ ਨਾਲ ਨਾਲ, ਓਕੇ। ਜਦ ਅਸੀਂ ਛੋਟੇ ਸੀ ਤਾਂ ਪਿੰਡ ਵਿੱਚ ਬਿਜਲੀ ਨਹੀਂ ਸੀ, ਇਸ ਕਰਕੇ ਬਹੁਤ ਮੁਸ਼ਕਲ ਆਉਂਦੀ। ਗਰਮੀ ਦੇ ਮੌਸਮ ਵਿੱਚ ਪੱਖੇ ਜਾਂ ਏਅਰ ਕੰਡੀਸ਼ਨ ਨਹੀਂ ਸਨ ਅਤੇ ਸਰਦੀਆਂ ਵਿੱਚ ਨਹਾਉਣ ਲਈ ਗਰਮ ਪਾਣੀ ਜਾਂ ਘਰ ਵਿੱਚ ਹੀਟਰ ਵੀ ਨਹੀਂ ਸਨ। ਕੈਨ ਯੂ ਇਮੈਜਿਨ ਟੇਕਿੰਗ ਏ ਸ਼ਾਵਰ ਇਨ ਕੋਲਡ ਵਾਟਰ? ਸਰਦੀਆਂ ਦੇ ਬਿਸਤਰੇ ਵੱਖਰੇ ਹੁੰਦੇ ਅਤੇ ਗਰਮੀਆਂ ਦੇ ਵੱਖਰੇ। ਸਰਦੀਆਂ ਵਿੱਚ ਮੰਜੇ 'ਤੇ ਵਿਛਾਉਣ ਲਈ ਗਦੇਲਾ ਹੁੰਦਾ। ਗਦੇਲਾ ਇਜ਼ ਲਾਈਕ ਏ ਮੈਟਰਸ। ਗਦੇਲਾ ਮੈਟਰਸ ਵਰਗਾ ਹੁੰਦਾ। ਉੱਤੇ ਲੈਣ ਲਈ ਰਜਾਈ ਹੁੰਦੀ। ਰਜਾਈ ਕੰਫਰਟਰ ਵਰਗੀ ਹੁੰਦੀ। ਸ਼ਾਮ ਹੁੰਦੇ ਹੀ ਅਸੀਂ ਰਜਾਈ ਵਿੱਚ ਵੜ ਜਾਂਦੇ, ਹੱਥਾਂ ਨੂੰ ਕੱਛਾਂ ਵਿੱਚ ਪਾ ਕੇ ਗਰਮ ਕਰਦੇ ਅਤੇ ਸੌਂ ਜਾਂਦੇ। ਪਰ ਗਰਮੀਆਂ ਵਿੱਚ ਬਹੁਤ ਮੁਸ਼ਕਲ ਹੁੰਦੀ। ਗਰਮੀਆਂ ਵਿੱਚ ਅਸੀਂ ਮੰਜੀ ਉੱਤੇ ਦਰੀ ਅਤੇ ਚਾਦਰ ਵਿਛਾਉਂਦੇ। ਉੱਤੇ ਲੈਣ ਲਈ ਵੀ ਇੱਕ ਚਾਦਰ ਹੁੰਦੀ, ਪਰ ਗਰਮੀ ਬਹੁਤ ਹੁੰਦੀ। ਉੱਥੇ ਘਰ ਇੱਟਾਂ ਦੇ ਬਣੇ ਹੁੰਦੇ ਅਤੇ ਗਰਮੀ ਵਿੱਚ ਬਹੁਤ ਗਰਮ ਹੋ ਜਾਂਦੇ। ਘਰ ਵਿੱਚ ਵੜਨਾ ਵੀ ਔਖਾ ਹੁੰਦਾ। ਅਸੀਂ ਮੰਜੀਆਂ ਬਿਸਤਰੇ ਘਰ ਦੇ ਬਾਹਰ ਵਿਹੜੇ ਵਿੱਚ ਜਾਂ ਛੱਤ ਦੇ ਉੱਤੇ ਹੀ ਵਿਛਾਉਂਦੇ। ਰਿਮੈਂਬਰ, ਛੱਤ ਇਜ਼ ਸੀਲਿੰਗ ਔਰ ਰੂਫ। ਪੰਜਾਬੀ ਦੇ ਵਿੱਚ ਇੱਕੋ ਹੀ ਸ਼ਬਦ ਨਾਲ ਛੱਤ ਮੀਨਸ ਸੀਲਿੰਗ ਔਰ ਰੂਫ, ਸੋ ਰੂਫ 'ਤੇ ਵਿਛਾਉਂਦੇ। ਹਵਾ ਬਿਲਕੁਲ ਨਾ ਚੱਲਦੀ। ਸਾਡੇ ਬੀਜੀ ਪਾਪਾ ਜੀ ਕਹਿੰਦੇ ਕਿ ਜੇ 20 ਮੀਨਸ ਵਟ ਨੰਬਰ 20 ਪੁਰ ਗਿਣੋਗੇ ਤਾਂ ਹਵਾ ਚੱਲ ਪਵੇਗੀ। ਪੁਰ ਗਿਣਨ ਦਾ ਮਤਲਬ ਹੈ ਉਹਨਾਂ ਸ਼ਹਿਰਾਂ ਦੇ ਨਾਂ ਲੈਣੇ ਜਿਨ੍ਹਾਂ ਦੇ ਪਿੱਛੇ ਪੁਰ ਆਉਂਦਾ ਹੋਵੇ, ਜਿਵੇਂ ਅਨੰਦਪੁਰ, ਕੀਰਤਪੁਰ, ਕਰਤਾਰਪੁਰ। ਪੁਰ ਗਿਣਦੇ ਗਿਣਦੇ ਸੱਚਮੁੱਚ ਹੀ ਹਵਾ ਚੱਲ ਪੈਂਦੀ ਅਤੇ ਅਸੀਂ 20 ਪੁਰ ਗਿਣਨ ਤੋਂ ਪਹਿਲਾਂ ਹੀ ਸੌਂ ਜਾਂਦੇ। ਰਾਤ ਨੂੰ ਜਦ ਮੱਛਰ ਕੰਨ ਵਿੱਚ ਆ ਕੇ ਭੀਂ ਭੀਂ ਕਰਦੇ ਅਤੇ ਚੱਕ ਵੱਢਦੇ ਤੇ ਸਾਡਾ ਖੂਨ ਪੀ ਜਾਂਦੇ ਤਾਂ ਜਾਗ ਖੁੱਲ ਜਾਂਦੀ। ਬਸ ਮੱਛਰਾਂ ਨਾਲ ਲੜਾਈ ਕਰਦੇ ਕਰਦੇ ਹੀ ਰਾਤ ਲੰਘ ਜਾਂਦੀ। ਠੀਕ ਹੈ? ਸੋ ਤੁਸੀਂ ਇਹ ਕਹਾਣੀ ਇੱਕ ਵਾਰੀ ਫਿਰ ਪੜ੍ਹੋਗੇ ਅਤੇ ਫਿਰ ਤੁਸੀਂ ਇਹ ਸਾਰੇ ਕੁਐਸਚਨਸ ਦੇ ਆਂਸਰ ਕਰੋਗੇ। ਠੀਕ ਹੈ? ਕੁਐਸਚਨ ਨੇ, ਪਿੰਡ ਵਿੱਚ ਗਰਮੀ ਦੇ ਮੌਸਮ ਵਿੱਚ ਕੀ ਮੁਸ਼ਕਲ ਆਉਂਦੀ? ਸੋ ਤੁਸੀਂ ਲਿਖੋਗੇ, ਪਿੰਡ ਵਿੱਚ ਗਰਮੀ ਦੇ ਮੌਸਮ ਵਿੱਚ ਕੀ ਮੁਸ਼ਕਲ ਆਉਂਦੀ? ਉੱਥੋਂ ਪਿੱਛੋਂ ਪੜ੍ਹ ਕੇ ਤੁਸੀਂ ਲਿਖੋਗੇ, ਬਹੁਤ ਗਰਮੀ ਲੱਗਦੀ, ਰਾਈਟ? ਘਰ ਗਰਮ ਹੋ ਜਾਂਦੇ। ਪਿੰਡ ਵਿੱਚ ਸਰਦੀ ਦੇ ਮੌਸਮ ਵਿੱਚ ਕੀ ਮੁਸ਼ਕਲ ਆਉਂਦੀ ਸੀ? ਪਿੰਡ ਵਿੱਚ ਸਰਦੀ ਦੇ ਮੌਸਮ ਵਿੱਚ ਮੁਸ਼ਕਲ ਸੀ ਕਿ ਗਰਮ ਪਾਣੀ ਨਹੀਂ ਹੁੰਦਾ ਸੀ, ਘਰ ਵਿੱਚ ਹੀਟਰ ਨਹੀਂ ਸੀ, ਰਾਈਟ? ਪੰਜਾਬੀ ਵਿੱਚ ਮੈਟਰਸ ਨੂੰ ਕੀ ਕਹਿੰਦੇ ਹਨ? ਪੰਜਾਬੀ ਵਿੱਚ ਮੈਟਰਸ ਨੂੰ ਗਦੇਲਾ ਕਹਿੰਦੇ ਹਨ। ਠੀਕ ਹੈ? ਪੰਜਾਬੀ ਵਿੱਚ ਕੰਫਰਟਰ ਨੂੰ ਕੀ ਕਹਿੰਦੇ ਹਨ? ਪੰਜਾਬੀ ਵਿੱਚ ਕੰਫਰਟਰ ਨੂੰ ਰਜਾਈ ਕਹਿੰਦੇ ਹਨ। ਸੋ ਤੁਸੀਂ ਕੁਐਸਚਨ ਦੇ ਵਿੱਚੋਂ ਵਰਡ ਚੂਜ਼ ਕਰਕੇ ਤੁਸੀਂ ਆਂਸਰ ਵਿੱਚ ਲਿਖ ਰਹੇ ਹੋ। ਠੀਕ ਹੈ? ਜਦ ਬੱਚੇ ਪੁਰ ਗਿਣਦੇ ਤਾਂ ਕੀ ਹੁੰਦਾ? ਜਦ ਬੱਚੇ ਪੁਰ ਗਿਣਦੇ ਤਾਂ ਸੱਚਮੁੱਚ ਹੀ ਹਵਾ ਚੱਲ ਪੈਂਦੀ, ਰਾਈਟ? ਰਾਤ ਨੂੰ ਬੱਚਿਆਂ ਦੀ ਜਾਗ ਕਿਉਂ ਖੁੱਲ ਜਾਂਦੀ? ਰਾਤ ਨੂੰ ਬੱਚਿਆਂ ਦੀ ਜਾਗ ਇਸ ਕਰਕੇ ਖੁੱਲ ਜਾਂਦੀ ਤਾਂ ਕਿਉਂਕਿ ਉਹਨਾਂ ਨੂੰ ਮੱਛਰ ਵੱਢਦੇ, ਰਾਈਟ? ਸੋ ਇਹ ਘਰ ਦਾ ਕੰਮ ਹੈਗਾ, ਹੇਠਾਂ ਲਿਖੇ ਸ਼ਬਦ ਪੜ੍ਹੋ,
ਫਿਰ ਉਹਨਾਂ ਦੇ ਰਾਈਮਿੰਗ ਸ਼ਬਦ ਚੁਣ ਕੇ ਲਿਖੋ, ਠੀਕ ਹੈ। ਇਹ ਸ਼ਬਦ ਨੇ, ਇਹ ਸ਼ਬਦ ਹੈ, ਅਤੇ ਇਹਨਾਂ ਦੇ ਵਿੱਚੋਂ ਰਾਈਮਿੰਗ ਸ਼ਬਦ। ਕਰਦੀ ਸਰਦੀ, ਠੀਕ ਹੈ, ਭਜਾਈ ਰਜਾਈ, ਠੀਕ ਹੈ। ਸੋ ਇਹ ਤੁਸੀਂ ਕੰਮ ਕਰਕੇ ਇਹਦੀ ਫੋਟੋ ਲੈ ਕੇ ਆਪਣੇ ਟੀਚਰ ਨੂੰ ਭੇਜੋਗੇ, ਠੀਕ ਹੈ। ਐਂਡ ਦੈਨ ਇੱਕ ਹੋਰ ਹੋਮਵਰਕ ਹੈਗਾ, ਕਾਪੀ ਦਾ ਮੰਜੇ ਬਿਸਤਰੇ ਸਟੋਰੀ ਇਨ ਯੋਰ ਨੋਟਬੁੱਕ। ਸੋ ਸਾਰੀ ਸਟੋਰੀ ਤੁਸੀਂ ਕਾਪੀ ਕਰੋਗੇ, ਇਹਦੇ ਨਾਲ ਕੀ ਹੋਏਗਾ, ਤੁਸੀਂ ਇੱਕ ਵਾਰੀ ਫਿਰ ਪੜ੍ਹੋਗੇ, ਅਤੇ ਤੁਸੀਂ ਜਦ ਲਿਖੋਗੇ ਤੁਹਾਡਾ ਪੜ੍ਹਨਾ ਵੀ ਬੈਟਰ ਹੋਏਗਾ, ਤੁਹਾਡਾ ਲਿਖਣਾ ਵੀ ਬੈਟਰ ਹੋ ਜਾਏਗਾ, ਅਤੇ ਤੁਹਾਨੂੰ ਪੰਜਾਬੀ ਜਲਦੀ ਆ ਜਾਏਗੀ, ਠੀਕ ਹੈ। ਸੋ ਅੱਜ ਇੰਨਾ ਹੀ, ਅਤੇ ਥੈਂਕ ਯੂ ਸੋ ਮੱਚ ਫੋਰ ਵਰਕਿੰਗ ਵਿਦ ਮੀ। ਤੁਸੀਂ ਹਰ ਰੋਜ਼ 5-7 ਮਿੰਟ ਕਹਾਣੀ ਪੜ੍ਹਨੀ ਹੈ, ਕਿਤਾਬ ਪੜ੍ਹਨੀ ਹੈ, ਕੁਛ ਨਾ ਕੁਛ ਲਿਖਣਾ, ਕੁਛ ਨਾ ਕੁਛ ਸਿੱਖਣਾ, ਤਾਂ ਕਿ ਤੁਸੀਂ ਅੱਛੇ ਪੰਜਾਬੀ ਰੀਡਰ ਬਣ ਸਕੋ, ਠੀਕ ਹੈ। ਥੈਂਕ ਯੂ ਸੋ ਮੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।